ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਲਾਈਵ। ਕਈ ਵਾਰ ਐਸਾ ਹੁੰਦਾ, ਕੋਈ ਤਿਉਹਾਰ ਆਉਂਦਾ, ਲੋਕ ਦੀਵੇ ਜਗਾ ਕੇ ਆਪਣੇ ਘਰਾਂ ਦੇ ਵਿੱਚ ਚਾਨਣ ਕਰਦੇ ਹਨ। ਸਤਿਗੁਰ ਕਹਿੰਦੇ ਹਨ, ਪਿਆਰਿਆ ਜੇ ਚਾਨਣ ਹੀ ਕਰਨਾ ਤਾਂ ਹਿਰਦੇ ਵਿੱਚ ਨਾਮ ਰੂਪੀ ਚਾਨਣ ਕਰ। ਗੁਰਬਾਣੀ ਹੈ ਇਸ ਸੰਸਾਰ ਵਿੱਚ ਚਾਨਣ। ਦੁਨਿਆਵੀ ਦੀਵੇ ਅਤੇ ਜੋ ਆਪਾਂ ਜਗਾਉਂਦੇ ਹਾਂ ਨਾ, ਇਹ ਤਾਂ ਹਵਾ ਦਾ ਬੁੱਲਾ ਆਏਗਾ ਅਤੇ ਇਹ ਬੁੱਝ ਜਾਣਗੇ। ਜਿਵੇਂ ਜਿਵੇਂ ਤੂੰ ਉੱਤੇ ਜਗਾ ਕੇ ਆਏਗਾ, ਤੂੰ ਥੱਲੇ ਨਹੀਂ ਉਤਰਨਾ ਅਤੇ ਤੇਰੇ ਆਉਣ ਤੱਕ ਇਹ ਬੁੱਝ ਵੀ ਜਾਣਗੇ। ਤੂੰ ਉਹ ਦੀਵਾ ਜਗਾ, ਉਹ ਰੋਸ਼ਨੀ ਕਰ ਜਿਸ ਦਾ ਚਾਨਣ ਸਦਾ ਹੀ ਰਹੇਗਾ। ਆਪਾਂ ਰੋਜ਼ ਆਸਾ ਜੀ ਦੀ ਵਾਰ ਵਿੱਚ ਪੜ੍ਹਦੇ ਹਾਂ, ਬਾਹਰ ਵਾਲੇ ਚਾਨਣ ਨੇ ਤੇਰੇ ਅੰਦਰ ਦੇ ਅਗਿਆਨ ਦੇ ਹਨੇਰੇ ਨੂੰ ਦੂਰ ਨਹੀਂ ਕਰਨਾ। ਬਾਹਰ ਵਾਲੇ ਚਾਨਣ ਨੇ ਤੇਰੇ ਅੰਦਰ ਦੇ ਹਨੇਰੇ ਨੂੰ ਕਿਵੇਂ ਦੂਰ ਕਰ ਸਕਦੇ ਹੋ? ਤੇਰੇ ਅੰਦਰ ਤੱਕ ਤਾਂ ਉਹਦੀ ਪਹੁੰਚ ਹੀ ਨਹੀਂ। ਸਤਿਗੁਰ ਕਹਿੰਦੇ, ਜਦੋਂ ਦੀਵਾਲੀ ਆਉਣੀ ਹੈ, ਲੋਕ ਘਰਾਂ ਵਿੱਚ ਦੀਵੇ ਲਾਉਂਦੇ ਹਨ, ਉਹ ਆਪਣੇ ਛੱਤਾਂ 'ਤੇ ਵੀ ਦੀਵੇ ਲਾ ਕੇ ਆਉਂਦੇ ਹਨ। ਉਹ ਥੱਲੇ ਤੱਕ ਨਹੀਂ ਉਤਰਦੇ ਕਿ ਹਵਾ ਦਾ ਬੁੱਲਾ ਆ ਕੇ ਸਾਰਾ ਕੁਝ ਬੁਝਾ ਕੇ ਚਲਾ ਜਾਂਦਾ। ਤਾਰੇ ਰਾਤ ਨੂੰ ਚਮਕਦੇ ਨੇ, ਦਿਨ ਸਮੇਂ ਖਤਮ ਹੋ ਜਾਂਦੇ ਨੇ। ਭਾਵ ਜੋ ਦੀਵਾ ਥੋੜ੍ਹੇ ਸਮੇਂ ਲਈ ਜਗਦਾ, ਆਪਣੇ ਅੰਦਰ ਜਦੋਂ ਗਿਆਨ ਦਾ ਸੂਰਜ ਚੜ੍ਹੇਗਾ ਨਾ, ਤਾਂ ਅੰਦਰ ਵਾਲਾ ਅਗਿਆਨ ਦੂਰ ਹੋ ਜਾਵੇਗਾ। ਜਿਵੇਂ ਸੂਰਜ ਚੜ੍ਹਨ 'ਤੇ ਦੁਨਿਆਵੀ ਹਨੇਰਾ ਦੂਰ ਹੋ ਜਾਂਦਾ, ਭਾਈ ਗੁਰਦਾਸ ਜੀ ਕਹਿੰਦੇ ਹਨ, ਤੂੰ ਆਪਣੇ ਅੰਦਰ ਉਸ ਵਾਹਿਗੁਰੂ ਦਾ ਪ੍ਰਕਾਸ਼ ਕਰ। ਸੂਰਜ ਗੁਰੂ ਨੂੰ ਮੰਨ ਅਤੇ ਐਸਾ ਪ੍ਰਕਾਸ਼ ਲੈ ਉਹਨਾਂ ਤੋਂ ਜੋ ਅੰਦਰ ਨੂੰ ਚਾਨਣ ਕਰਦੇ। ਇਹ ਜੋ ਸੰਸਾਰ ਹੈ ਨਾ, ਇਹ ਝੂਠ ਹੈ। ਇਸ ਸੰਸਾਰ ਨੇ ਥੋੜ੍ਹੇ ਸਮੇਂ ਹੀ ਰਹਿਣਾ। ਜਿਵੇਂ ਫੁੱਲ ਖਿੜਦੇ ਹਨ ਅਤੇ ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਕੋਈ ਤੋੜ ਲੈ ਜਾਂਦਾ। ਤਾਰੇ ਛਿਪ ਜਾਂਦੇ ਨੇ, ਲੋਕ ਤੀਰਥਾਂ 'ਤੇ ਜਾ ਕੇ ਫਿਰ ਘਰ ਵਾਪਿਸ ਆ ਜਾਂਦੇ ਨੇ। ਸਭ ਚੀਜ਼ਾਂ ਜੋ ਤੈਨੂੰ ਦੁਨੀਆਂ 'ਤੇ ਦਿਖ ਰਹੀਆਂ ਨੇ, ਉਹ ਨਾਸ਼ਵਾਨ ਹਨ। ਜਿਸ ਦਿਨ ਤੂੰ ਸ਼ਬਦ ਨੂੰ ਸੰਭਾਲੇਗਾ ਨਾ, ਉਸ ਦਿਨ ਤੈਨੂੰ ਸੁੱਖ ਪ੍ਰਾਪਤ ਹੋਣਗੇ। ਗੁਰੂ ਵਿੱਚ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਵਾਹਿਗੁਰੂ ਕਹਿੰਦੇ, ਤੂੰ ਆਪਣੇ ਵਾਹਿ ਜੋ ਤੇਰਾ ਗੁਰੂ ਹੈ ਨਾ, ਉਹਦੀ ਸ਼ਰਨ 'ਚ ਜਾ। ਜਦ ਤੂੰ ਸ਼ਬਦ ਨੂੰ ਸੰਭਾਲੇਗਾ, ਸਾਰੇ ਨਾਲੋਂ ਵਧੀਆ ਚਾਨਣ ਮਿਲੇਗਾ ਤੈਨੂੰ। ਸਭ ਨਾਲੋਂ ਵਧੀਆ ਚਾਨਣ ਹੁੰਦਾ ਗਿਆਨ ਦਾ ਚਾਨਣ। ਆਪਣੇ ਅੰਦਰ ਗਿਆਨ ਦੀ ਰੋਸ਼ਨੀ ਕਰ। ਹੁਣ ਬਹੁਤ ਸਾਰੇ ਲੋਕ ਨੇ ਜੋ ਕਿਸੇ ਨਾ ਕਿਸੇ ਦੀ ਆਰਾਧਨਾ ਕਰਦੇ ਨੇ, ਪੂਜਾ ਅਰਚਨਾ ਕਰਦੇ ਨੇ। ਸਤਿਗੁਰ ਕਹਿੰਦੇ, ਪਤਾ ਕਿਸ ਨੂੰ ਆਰਾਧਨਾ ਚਾਹੀਦਾ? ਉਸ ਹਰੀ ਪ੍ਰਭੂ ਦੇ ਨਾਮ ਨੂੰ। ਪਰਮਾਤਮਾ ਦਾ ਨਾਮ ਜਪਣਾ ਹੈ ਅਤੇ ਹੋਰ ਕੋਈ ਮੰਤਰ ਨਹੀਂ ਪੜ੍ਹਨਾ, ਉਸ ਪਰਮਾਤਮਾ ਦੀ ਉਸਤਤ ਕਰ। ਸਤਿਗੁਰ ਕਹਿੰਦੇ, ਜੇ ਜਾਗਣਾ ਚਾਹੁੰਦਾ ਨਾ, ਤਾਂ ਚੋਰਾਂ ਵਾਂਗੂ ਨਾ ਜਾਗ, ਕਿਸੇ ਵਿਕਾਰਾਂ ਭੋਗਣ ਵਾਲੇ ਵਾਂਗੂ ਨਾ ਜਾਗ। ਉਸ ਵਾਹਿਗੁਰੂ ਦੇ ਨਾਮ ਨੂੰ ਜਪ ਕਰ, ਉਹ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਤੇਰੀਆਂ ਅੱਖਾਂ ਖੁੱਲਣੀਆਂ ਨੇ। ਸਾਰਿਆਂ ਵਿੱਚ ਰੱਬ ਵੱਸਦਾ। ਬੰਦੇ ਨਾਲ ਤਾਂ ਬੰਦਾ ਨਫ਼ਰਤ ਕਰਦਾ ਅਤੇ ਮੂਰਤੀਆਂ ਦੀ ਪੂਜਾ ਕਰਦਾ। ਜਿਉਂਦੇ ਮਨੁੱਖ ਨਾਲ ਤਾਂ ਮਨੁੱਖਾ ਤੂੰ ਨਫ਼ਰਤ ਕਰਦਾ ਅਤੇ ਤਸਵੀਰਾਂ ਨੂੰ ਤੂੰ ਪਿਆਰ ਕਰਦਾ। ਜਿਉਂਦਿਆਂ ਨਾਲ ਪਿਆਰ ਕਰੋ, ਇਸ ਵਿੱਚ ਹੀ ਰੱਬ ਹੈ। ਜਿਉਂਦਿਆਂ ਜੀ ਵਿੱਚ ਰੱਬ ਹੈ। ਇੱਕ ਸੈਨ ਨਾਈ ਭਗਤ ਹੋਇਆ। ਉਹ ਇੱਕ ਰਾਜੇ ਦੇ ਕੰਮ ਕਰਿਆ ਕਰਦਾ ਸੀ ਅਤੇ ਉਹ ਬੰਦਗੀ ਵਾਲਾ ਵੀ ਸੀ, ਅੰਦਰੋਂ ਪੂਰਾ ਰੱਬ ਨਾਲ ਜੁੜਿਆ ਹੋਇਆ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਉਸਨੂੰ ਰਾਜੇ ਨੇ ਆਪਣੀ ਮਾਲਿਸ਼ ਕਰਨ ਲਈ ਬੁਲਾਇਆ ਹੁੰਦਾ ਅਤੇ ਉੱਧਰੋਂ ਸੰਤਾਂ ਦਾ ਟੋਲਾ ਆ ਜਾਂਦਾ। ਉਹ ਕਹਿੰਦੇ, ਭਗਤਾ ਪ੍ਰਸ਼ਾਦਾ ਛਕਣਾ। ਉਹ ਕਹਿੰਦਾ, ਸੰਤ ਜੀ ਆਓ। ਜੇ ਉਹ ਸੰਤ ਆਏ ਹੁੰਦੇ ਨੇ, ਉਹਨਾਂ ਕੋਲ ਸਾਰੇ ਕਾਜ ਸਾਜ ਹੁੰਦੇ ਨੇ। ਉਹ ਕੀ ਕਰਦੇ ਨੇ, ਉੱਥੇ ਬੈਠ ਕੇ ਪ੍ਰਭੂ ਦੀ ਆਪਣੀ ਭਗਤੀ ਸ਼ੁਰੂ ਕਰ ਦਿੰਦੇ ਨੇ ਅਤੇ ਇੱਧਰ ਜੋ ਭਗਤ ਹੁੰਦਾ ਸੈਨ, ਉਹ ਪ੍ਰਸ਼ਾਦਾ ਬਣਾਉਣਾ ਸ਼ੁਰੂ ਕਰ ਦਿੰਦਾ। ਉਹ ਪ੍ਰਸ਼ਾਦਾ ਬਣਾਉਂਦੇ ਜਾਂਦੇ ਨੇ ਅਤੇ ਨਾਲ ਪ੍ਰਭੂ ਦੀ ਉਸਤਤ ਕਰਨ ਲੱਗ ਜਾਂਦੇ ਨੇ। ਉਹ ਪ੍ਰਸ਼ਾਦਾ ਛਕਾ ਕੇ ਫਿਰ ਉਹਨਾਂ ਨਾਲ ਹੀ ਪ੍ਰਭੂ ਦੀ ਭਗਤੀ ਵਿੱਚ ਲੀਨ ਹੋ ਜਾਂਦਾ ਅਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਮਾਂ ਲੰਘ ਗਿਆ। ਉਹ ਰਾਜੇ ਨੂੰ ਭੁੱਲ ਹੀ ਜਾਂਦਾ ਕਿ ਮੈਂ ਰਾਜੇ ਕੋਲ ਵੀ ਜਾਣਾ ਸੀ। ਭਾਈ ਗੁਰਦਾਸ ਜੀ ਕਹਿੰਦੇ, ਜਾਣਾ ਤਾਂ ਰਾਜੇ ਕੋਲ ਸੀ, ਪਰ ਉਹ ਭਗਤੀ ਹੀ ਕਰਦਾ ਰਿਹਾ। ਪਰਮਾਤਮਾ ਨੇ ਭਗਤ ਸੈਨ ਦੀ ਜਗ੍ਹਾ ਜਾ ਕੇ ਉਹਦੀ ਮੁੱਠੀ ਚਾਪੀ ਕੀਤੀ ਸੀ ਉਸ ਰਾਜੇ ਦੀ। ਰਾਜਾ ਉਸ ਦਿਨ ਇੰਨਾ ਖੁਸ਼ ਹੋਇਆ ਜਿਵੇਂ ਕਹਿੰਦਾ ਕਿ ਅੱਜ ਤੋਂ ਪਹਿਲਾਂ ਮੈਨੂੰ ਐਵੇਂ ਦਾ ਆਨੰਦ ਤਾਂ ਮਿਲਿਆ ਹੀ ਨਹੀਂ, ਮੈਨੂੰ ਐਵੇਂ ਦਾ ਸੁੱਖ ਤਾਂ ਕਦੋਂ ਨਹੀਂ ਮਿਲਿਆ। ਤੂੰ ਮੇਰੇ ਬਾਹਰ ਹੱਥ ਲਾ ਰਿਹਾ, ਪਰ ਮੇਰੇ ਅੰਦਰ ਤੱਕ ਉਹ ਸੰਦੀਵੀ ਖੁਸ਼ੀ ਜਾ ਰਹੀ ਹੈ, ਉਹ ਸਕੂਨ ਜਾ ਰਿਹਾ। ਕਿਉਂਕਿ ਰੱਬ ਸੀ, ਰੱਬ ਹੱਥ ਲਾ ਰਹੇ ਸੀ ਉਹਨੂੰ, ਅਤੇ ਸ਼ਾਂਤੀ ਤਾਂ ਮਿਲਣੀ ਸੀ, ਉਹ ਸਕੂਨ ਵੀ ਮਿਲਣਾ ਹੀ ਸੀ। ਰਾਜਾ ਬਹੁਤ ਪ੍ਰਸੰਨ ਹੋਇਆ। ਉਹ ਕਹਿੰਦਾ, ਅਗਲੇ ਦਿਨ ਜਦੋਂ ਸ਼ੁਰੂ ਹੁੰਦਾ ਤਾਂ ਉਹ ਕੀ ਕਰਦਾ ਕਿ ਉਹਦੇ ਉਹਨੂੰ ਕਹਿੰਦਾ ਕਿ ਮੈਂ ਇਹਨੂੰ ਇਨਾਮ ਦੇਣਾ ਕੋਈ ਨਾ ਕੋਈ। ਕਿਹਨੇ ਮੈਨੂੰ ਹੱਥ ਲਾਇਆ ਅਤੇ ਐਸਾ ਕੁਝ ਕੀਤਾ ਕਿ ਮੇਰੇ ਜਿਹੜੇ ਬਾਹਰ ਦੇ ਦੁੱਖ ਸੀ ਉਹ ਤਾਂ ਮਿਟਣੇ ਸੀ, ਅੰਦਰੋਂ ਜੋ ਬੇਚੈਨੀ ਸੀ ਨਾ ਉਹ ਵੀ ਦੂਰ ਹੋ ਗਈ।
कि मैं अज भगत सैन नू कोई ना कोई इनाम देना। मैं तो बड़ा आनंद आया, मेरा सारा शरीर ठीक हो गया, अंदरों भी ते बाहरों भी। बाहरों की ठीक होना सी, मैं तो अंदरों तक पूरा ठीक हो गया। ते हुण होया कि उन्हें साधुआं नू सवेरे प्रशादा छकाया ते साधुआं ने उत्थों विदा हो गए। आप डरदा होया राजे कोल आया ते सभा दे पिछे खड़ा हो गया अते हाथ जोड़ के खड़ा। राजा कहिंदा है कि भगत सैन जी अगे आओ। वो अजे कह नहीं लगा सी, राजन मैनू माफ़ कर दो, सिर नीवा करके खड़ा होया सी, हाथ जोड़े हुए सन। राजे ने होर अगे आवाज़ मार ली। राजे दे गल विच बड़ा कीमती माला ला के उन्हें सैन दे गल विच पा दित्ती। कहिंदा मैं तुहाडे तो बड़ा प्रसन्न हाँ, तुसी जो मेरी सेवा की ना वह उस समय इन्ना प्रसन्न हाँ कि मैं अंदर तक हजे तक वह सुकून महसूस कर रहा। वो जो भगत सैन सी हैरान हो गया, कहिंदा कि मैं तो आया भी नहीं, मैं किवें सेवा करती। अज सब देख रहे सी ते उस भगत सैन की उस्तत हो रही सी। सैन कहिंदा राजा असल गल पता की है, घरे साधु आए सी, उन्हां दी सेवा ते उन्हां उस प्रभु की उस्तत विच रात लंघ गई ते मैनू पता ही नहीं लगा। जो तेरी सेवा करके गया वह प्रभु आप सी। राजे ने अपने वजीर नूं कहा अज तो भगतां दी सेवा करनी है, करवाउणी नहीं है। ज्ञान बख्श दिता, ज्ञान हो जाता है फिर एवें। तो राजे ने उहदे अगे सिर चुका लिया। आपां कहिंदे आ ना कि साडे कोल गुरबाणी पढ़न का समा नहीं, भलिया किते रात उहदी याद विच बिता, तैनूं आपे ही पता लग जाएगा। जे तू उहदी रात उहदे विच ना उहदे प्रभु दी उस्तत विच रात गुजारेगा तो तेरे कार्ज आपे ही रास करनगे। उहदे ते भरोसा तां करके देख, भगत सैन दा आप कार्ज रास कीता सी, तेरा भी करनगे। आपां हरमंदर साहब जाने आ, घरों तुरन तो पहले ही कमरियां दा प्रबंध कर लैने आ। भलिया जे तू उत्थे जाण ही लगा तो एक रात जाग के ही वेख लै, कीर्तन आसा जी दी वार उत्थे किन्नी गुरबाणी जाप हुंदा है, भलिया एक रात जाग ही सकदा है। जे जागना है तो कीर्तन विच जाग, इस तो चंगा होर कोई जागना नहीं हुंदा। आपां सारे साल विच एक बार तो सारे ही जाते ही होवोगे। उत्थे जाके जाग के उस प्रभु की उस्तत विच लग के तो देखो, जे किसी नाल लाउणी ही है तो उस प्रभु के चरणों में अपनी लीन लाओ, तेरा आपे ही भला हो जाएगा। गुरु साहब तेरा आपे ही भला करनगे। जे जुड़ना ही है तो जपजी साहब नाल जुड़ो, जंत्रा मंत्रा नाल ना जुड़ो। सतगुरु कहिंदे ये विधि उन्हू मिलती है जिसके भाग चंगे हो, भागों तो बगैर कुछ नहीं मिलता। उसका भला वाहिगुरु आप करना है। जे वाहिगुरु की उस्तत करनी है तो जाग। जदों आप गए होंगे हरिमंदर साहब, इस बार कोई भी जाए तो करके जरूर देखियो। जो मनुख चंगा होवे सारे कहिंदे आ ना कि इसका काम कर दो ही चंगा बंदा है। किते जाइए आप देखते ही हाँ, जिसके गुण चंगे होण चारे पासे लोग उसकी मदद करते हैं। वो गुरु की उस्तत करता है तो इस करके उहदी जन्मा जन्मा की मैल उतर जाती है। वह वाहगुरु के गुणा की खाण है वाहगुरु, तो वाहगुरु के गुण उन्होंने भी आ जाते हैं। वह उस्तत करके वाहगुरु की प्राप्त करता है नाम जप के। तो आप भी नाम जपिए फिर। साढ़े बहुत घट गिनती है जो गुरबाणी पढ़ते हैं और समझते हैं। अपने घर या आस पास निगाह मार के देखिए किन्ने कु घर गुरबाणी दोथियां पिन्या कुने गुरबाणी उचारी तो समझी है, किन्न पढ़न का शौक है ते किन्या ने अपने जवाकों भी गुरबाणी नाल जोड़िया, उन्हां नाल गुरबाणी दी गल ही कीती होवे अते नैतिक कदरां कीमतां दी गल कीती होवे। जिवें 7 साल दा बच्चा साहिबजादा सूबे दी कचहरी विच जाके खड़ा हो गया सी, अज 70 तो 80 साल दे बच्चे वो बजुर्ग ने ना, है ते बच्चें लई मत, उन्हां नूं भी समझाउणा पैंदा। ये गल शब्द की है, शब्द किवें उस्तत करना है। जे 7 साल दा बाबा फतेह जी सुनो, उन्हां तो सुनो कि किवें करना है। उन्हां अंदर शब्द ही सी, सच सी, वह सच की राह ते चलदे सी। जिस विच कमी हुंदी है वह कदे भी अखां विच अखां पा के गल नहीं करदा। झूठा इंसान कदे भी किसी दी अखां विच अखां नहीं पा सकदा। होर तां होर अपने परिवार विच जे आपां गलती कीती है ना, तो अपने अपने परिवार विच उन्हां दी अखां विच अखां पा के नहीं खड़ सकते आपां, एवें ही हुंदा। सच्चा बंदा कदे किसी अगे झुकदा नहीं ते ना ही झिझकदा, और ना ही किसी तो एवें धक्का मुक्की सहिंदा। शब्द जो है ना, यह बंदे नूं पक्का कर देंदे ने, यह बंदे दी जिंदगी नूं बदल देंदे ने।
ਅੱਜ ਕੱਲ੍ਹ ਸਾਡੀਆਂ ਸਮੱਸਿਆ ਪਤਾ ਕੀ ਹੈ, ਅਸੀਂ ਨਾਮ ਨਹੀਂ ਜਪਦੇ ਅਤੇ ਦੇਹਧਾਰੀਆਂ ਪਿੱਛੇ ਭੱਜਦੇ ਫਿਰਦੇ ਹਾਂ ਜੀ ਬਾਬਾ ਜੀ ਆਰਾਮ ਦੇ ਦਿਉ, ਬਾਬਾ ਜੀ ਆਰਾਮ ਦੇ ਦਿਉ, ਸੁੱਖ ਦੇ ਦਿਉ, ਐਵੇਂ ਮਿਲਣੇ ਆ ਸੁੱਖ। ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਹੀ ਸ਼ੁਰੂ ਕਰ ਲਓ, ਉਹੀ ਤੁਹਾਨੂੰ ਆਪੇ ਸਭ ਕੁਛ ਦੇਊਗੀ। ਗੁਰਬਾਣੀ ਹੀ ਗੁਰੂ ਹੈ, ਉਹਨਾਂ ਨੂੰ ਵਿਚਾਰੋ। ਜਿਸ ਵਿੱਚ ਕੋਈ ਗੁਣ ਨਹੀਂ ਨਾ ਹੁੰਦਾ, ਗੁਰੂ ਦੇ ਲੜ ਲੱਗ ਕੇ ਉਸ ਦੇ ਵਿੱਚ ਵੀ ਹਜ਼ਾਰਾਂ ਗੁਣ ਬਣ ਜਾਂਦੇ ਨੇ।